हाँ जी, स्वागत है जी थोड़ा सारे ना साडे यूट्यूब चैनल एग्जाम स्टडी विद जॉब अलर्ट ते। मास्टर केडर मॉडर्न हिस्टरी भाग चार, अज का साडा टॉपिक है यूरोपियन का आगमन अते प्लासी की लड़ाई। ये बारे तुहानू असीं महत्वपूर्ण जानकारी देवांगे। स्टार्ट करन तो पहले जेकर तुसीं साडे चैनल ते पहली बार आए हो तो चैनल नू सबसक्राइब जरूर कर लिओ, तां जो तुहानू इसे तरह नवे नवे टॉपिक ते वीडियो की अपडेट इनफॉर्मेशन मिलती रहे। बाकी दे भाग तुसीं साडे चैनल की प्लेलिस्ट विच जाके रीड कर सकते हो। तो स्टार्ट करते हैं जी मॉडर्न हिस्टरी। यूरोपियन का आगमन, पहाड़ों के विचकार जो रास्ता सी उन्हें खैम्बर पास किया जाता सीगा, जा खैम्बर दरा जा खैम्बर पास। भारत में जिहड़े विदेशी हमलावर सी वो सब तो पहला अते सब तो ज़्यादा उत्तर पछम के वलों आए सी, यानी कि खैम्बर दरे तो जा खैम्बर पास तो आए सीगे, जो भारत के प्रवेश द्वार सी तां उन्हूं खैम्बर पास कहा जांदा सी जां खैम्बर दरा। यूरोपियन सी जिहड़े इन्होंने समुद्री रस्ते की खोज कर ली सी, इस तों इलावा जिसके जरिए जां पुर्तगाली डच अंग्रेज अते फ्रांसीसी आए सीगे। अंग्रेज जिहड़े इंग्लैंड तों सीगे, इस दा जिहड़े सीगे यूरप दे ईस्ट इंडिया वल सी, जिस करके उन्होंने ईस्ट इंडिया कंपनी बनाई सी। तो ईस्ट इंडिया कंपनी 31 दसंबर 1600 इंग्लैंड बनी सी। इन 15 साल महाराणी एलिजाबेथ ने दिता सीगा ता कि अंग्रेज़ भारत में व्यापार कर सकन। मर्ज ट्रेस नाँ के व्यक्ति ने यह अधिकार पत्र मंगया सी। उस समय भारत में अकबर का राज सीगा। पहला अंग्रेजी राजदूत जो भारत में आया सी वो कैप्टन हाकिंग्स सीगा। कैप्टन हाकिंग्स 1609 विच भारत आया सीगा जहांगीर दे समय या जहांगीर दे दरबार दे विच। 1615 विच सर टॉमस रो दूजा अंग्रेज़ राजदूत सीगा, ये भी जहांगीर दे दरबार विच आया सी। भारत विच पहुँचन वाला अंग्रेज़ां दा पहला समुद्री जहाज सीगा जिहड़ा वो रैड ड्रैगन सीगा। अंग्रेज़ां ने 1608 सूरत में पहली व्यापारक कोठी यानी कि फैक्टरी खोलन की कोशिश की, पर वो असफल रहे। 1611 मसूलीपट्टनम व्यापारक कोठी खोली यानी कि फैक्टरी जो भारत के पूर्वी तट पर है। 1613 सूरत में पछमी तट पर उन्होंने अपनी पहली व्यापारक फैक्टरी या कोठी खोली सी। सर थॉमस एलवर्ट ने ਇਹ ਫੈਕਟਰੀ ਖੋਲਣ ਵਿੱਚ ਮਹੱਤਵਪੂਰਨ ਰੋਲ ਹੈ ਜਿਹੜਾ ਉਹ ਅਦਾ ਕੀਤਾ ਸੀ। ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ। ਸੋਲ੍ਹਾਂ ਸੌ ਬੱਤੀ ਵਿੱਚ ਗੋਲਕੁੰਡਾ ਦੇ ਰਾਜੇ ਨੇ ਅਬਦੁੱਲਾ ਕੁਤਬ ਸ਼ਾਹ ਅੰਗਰੇਜ਼ਾਂ ਨੂੰ ਫਰਮਾਨ ਜਾਰੀ ਕੀਤਾ ਜਿਸ ਦੇ ਅਨੁਸਾਰ ਅੰਗਰੇਜ਼ ਸੁਲਤਾਨ ਨੂੰ 500 ਪੈਗੋੜਾ ਸਲਾਨਾ ਕਰ साल का जिहड़ा वो देंगे। अगले पॉइंट की गल करते हैं। 1661 विच पुर्तगाली राजकुमारी कैबरीन ऑफ विनगेजा का विआह सी जिहड़ा वो इंग्लैंड के राजकुमार चार्लस दूजे नाल कर दिता सी। पुर्तगालिया ने मुंबई नू ए जिहड़ा दाज के रूप में देता सी चार्लस दूसरे नू। 1668 दे विच चार्लस दूजे ने 10 पाउंड सालाना किराए पर मुंबई शहर नू ईस्ट इंडिया कंपनी नू दे दिता सीगा, जिस दौरान है जो 1687 विच अंग्रेज़ां दा पछमी घाट का मुख दफ्तर यानी कि हैडक्वाटर सूरत तो हटा के मुंबई बना दिता सी। मुंबई शहर की स्थापना गोगलड ओगियर ने की सी। अगे असीं गल करदे आं प्लासी की लड़ाई बारे। अंग्रेज़ां वालों लड़ी जाने वाली पहली लड़ाई प्लासी की लड़ाई सी। 23 जून 1757 प्लासी के स्थान गंगा नदी के कंडे पछमी बंगाल विच ए लड़ाई हुई सी। ए लड़ाई ईस्ट इंडिया कंपनी अंग्रेज़ां दी अते बंगाल दे नवाब दी सेना दे विचकार हुई सी। ईस्ट इंडिया कंपनी वालों रॉबर्ट क्लाइव
ਅਤੇ ਦੂਸਰੇ ਪਾਸੇ ਬੰਗਾਲ ਦਾ ਨਵਾਬ ਸਿਰਾਜੂ ਦੌਲਾ ਸੀ। ਇਸ ਲੜਾਈ ਵਿੱਚ ਨਵਾਬ ਸਿਰਾਜੂ ਦੌਲਾ ਦਾ ਸੈਨਾਪਤੀ ਜੋ ਮੀਰ ਜਾਫਰ ਸੀ ਜਿਸਦਾ ਨਾਮ, ਉਸਨੇ ਨਵਾਬ ਨਾਲ ਧੋਖਾ ਦਿੱਤਾ ਜਿਸ ਕਰਕੇ ਸਿਰਾਜੂ ਦੌਲਾ ਇਹ ਲੜਾਈ ਹਾਰ ਗਿਆ ਸੀ। ਅੰਗਰੇਜ਼ਾਂ ਨੇ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਬਣਾਉਣ ਦਾ ਸੀ ਜਿਹੜਾ ਉਹ ਲਾਲਚ ਦਿੱਤਾ ਸੀ, ਇਸ ਕਰਕੇ ਉਹ ਗਦਾਰੀ ਕਰ ਗਿਆ ਸੀ। ਲੜਾਈ ਤੋਂ ਬਾਅਦ ਮੀਰ ਜਾਫਰ ਨੂੰ ਬੰਗਾਲ ਦਾ ਗਵਰਨਰ ਬਣਾਇਆ ਗਿਆ ਅਤੇ ਭਾਰਤ ਉੱਪਰ ਅੰਗਰੇਜ਼ਾਂ ਦੀ ਪਹਿਲੀ ਜਿੱਤ ਹੋਈ ਸੀ, ਯਾਨੀ ਕਿ ਨੀਂਹ ਰੱਖੀ ਗਈ ਸੀ। ਇਸ ਤੋਂ ਬਾਅਦ ਹੈ ਜੋ ਮੀਰ ਜਾਫਰ ਦੇ ਪੁੱਤਰ ਨਵਾਬ ਸਿਰਾਜੂ ਦੌਲਾ ਦੀ ਹੱਤਿਆ ਕਰ ਦਿੱਤੀ ਗਈ। ਮੋਹਨ ਲਾਲ ਅਤੇ ਮੀਰ ਵਦਾਨ ਨੇ ਸਿਰਾਜੂ ਦੌਲਾ ਦਾ ਵਫਾਦਾਰੀ ਨਾਲ ਸਾਥ ਦਿੱਤਾ ਸੀ, ਇਹ ਵਫਾਦਾਰ ਸੈਨਿਕ ਸੀ ਇਸ ਦੇ। ਲੜਾਈ ਦੇ ਕਾਰਨ ਕੀ ਸੀਗੇ? ਬਲੈਕ ਹੋਲ ਟ੍ਰੈਜਡੀ ਕਾਲ ਕੋਠੜੀ ਘਟਨਾ, ਇਹਦੇ ਵਿੱਚ ਕੀ ਹੋਇਆ ਸੀਗਾ, 20 ਜੂਨ 1756 ਵਿੱਚ ਕਾਲ ਕੋਠੜੀ ਦੀ ਘਟਨਾ ਹੋਈ। ਇਹਦੇ ਵਿੱਚ ਐਡ ਹੈਵਲਾਕ ਦੇ ਅਨੁਸਾਰ 20 ਜੂਨ ਦੀ ਰਾਤ ਨੂੰ ਨਵਾਬ ਸਿਰਾਜੂ ਦੌਲਾ ਨੇ 146 ਅੰਗਰੇਜ਼ਾਂ ਨੂੰ ਇੱਕ ਛੋਟੀ ਜਿਹੀ ਕੋਠੜੀ ਵਿੱਚ ਕੈਦ ਕਰ ਦਿੱਤਾ ਸੀ। ਅਗਲੀ ਸਵੇਰ ਤੱਕ 146 ਵਿੱਚੋਂ 23 ਅੰਗਰੇਜ਼ ਜਿੰਦਾ ਰਹੇ, ਜੋ ਇਹ ਪਲਾਸੀ ਦੀ ਲੜਾਈ ਦਾ ਕਾਰਨ ਬਣਿਆ ਸੀ। ਸਿਰਾਜੂ ਦੌਲਾ ਨੇ ਅੰਗਰੇਜ਼ਾਂ ਨੂੰ ਫੋਰਟ ਵਿਲੀਅਮ ਕਿਲ੍ਹੇ ਨੂੰ ਨਸ਼ਟ ਕਰਨ ਦਾ ਆਦੇਸ਼ ਦਿੱਤਾ ਸੀ, ਪਰ ਇਹ ਪ੍ਰਸਤਾਵ ਅੰਗਰੇਜ਼ਾਂ ਨੇ ਠੁਕਰਾ ਦਿੱਤਾ ਸੀ, ਇਹ ਵੀ ਕਾਰਨ ਬਣਿਆ ਸੀ। ਮਈ 1456 ਈਸਵੀ ਵਿੱਚ ਅੰਗਰੇਜ਼ਾਂ ਵਿਰੁੱਧ ਨਵਾਬ ਨੇ ਹਮਲਾ ਕਰ ਦਿੱਤਾ। 20 ਜੂਨ 1756 ਵਿੱਚ ਨਵਾਬ ਨੇ ਕਾਸਿਮ ਬਾਜ਼ਾਰ 'ਤੇ ਅਧਿਕਾਰ ਕਰ ਲਿਆ ਸੀ। ਇਸ ਤੋਂ ਬਾਅਦ ਹੈ ਜੋ ਸਿਰਾਜੂ ਦੌਲਾ ਨੇ ਫੋਰਟ ਵਿਲੀਅਮ ਕਿਲ੍ਹੇ 'ਤੇ ਅਧਿਕਾਰ ਕਰ ਲਿਆ। ਉੱਥੋਂ ਦਾ ਗਵਰਨਰ ਡਰੈਗ ਆਪਣੀ ਪਤਨੀ ਅਤੇ ਬੱਚਿਆਂ ਸਮੇਤ ਭੱਜ ਗਿਆ ਸੀ ਅਤੇ ਫੁਲਟਾ ਦੀਪ 'ਤੇ ਚਲਾ ਗਿਆ ਸੀ, ਅਤੇ ਅੰਗਰੇਜ਼ੀ ਸੈਨਾ ਨੇ ਆਤਮ ਸਮਰਪਣ ਕਰ ਦਿੱਤਾ ਸੀ। ਅਗਲਾ ਪੁਆਇੰਟ ਹੈ, ਸਿਰਾਜੂ ਦੌਲਾ ਮਨਿਕ ਚੰਦ ਨੂੰ ਕਲਕੱਤੇ ਦਾ ਭਾਗ ਸੌਂਪ ਗਿਆ ਅਤੇ ਆਪ ਮੁਰਸ਼ਿਦਾਬਾਦ ਚਲਾ ਗਿਆ। ਇਸ ਤੋਂ ਬਾਅਦ ਰਾਬਰਟ ਕਲਾਈਵ ਅਤੇ ਵਾਟਸਨ ਨੇ ਕਲਕੱਤਾ 'ਤੇ ਦੁਬਾਰਾ ਕਬਜ਼ਾ ਕਰ ਲਿਆ ਅਤੇ ਨਵਾਬ ਦੇ ਕਰਮਚਾਰੀਆਂ ਨੂੰ ਲਾਲਚ ਦੇ ਦਿੱਤਾ ਸੀਗਾ। ਇਸ ਤੋਂ ਬਾਅਦ ਹੈ ਜੋ ਅੰਗਰੇਜ਼ਾਂ ਨੇ ਆਪਣੀ ਮਰਜ਼ੀ ਅਸੀਂ ਜਿਹੜੀ ਉਹ ਕਰਨੀ ਸਟਾਰਟ ਕਰ ਦਿੱਤੀ ਸੀ। ਅੰਗਰੇਜ਼ਾਂ ਨੇ ਉਹ ਜਿਹੜੀ ਸੈਨਾ ਰੱਖਣੀ ਅਤੇ ਕਿਲ੍ਹੇਬੰਦੀ ਕਰਨੀ ਸਟਾਰਟ ਕਰ ਦਿੱਤੀ ਸੀ। ਇਸ ਤੋਂ ਬਾਅਦ ਆਉਂਦੀ ਸੀ ਅਲੀ ਨਗਰ ਦੀ ਸੰਧੀ, ਜੋ 9 ਫਰਵਰੀ 1957 ਨੂੰ ਹੋਈ ਸੀ। ਇਹ ਸੰਧੀ ਰਾਬਰਟ ਕਲਾਈਵ ਅਤੇ ਸਿਰਾਜੂ ਦੌਲਾ ਵਿਚਕਾਰ ਹੋਈ। ਇਹਦੇ ਅਨੁਸਾਰ ਕੀ ਹੋਇਆ ਸੀਗਾ, ਕਿਹੜੀ ਕਿਹੜੀਆਂ ਸ਼ਰਤਾਂ ਸੀ, ਜਿਸ ਦੇ ਅਨੁਸਾਰ ਮੁਗਲ ਸਮਰਾਟ ਦੁਆਰਾ ਅੰਗਰੇਜ਼ਾਂ ਨੂੰ ਦਿੱਤੀਆਂ ਗਈਆਂ ਸਾਰੀਆਂ ਸੁਵਿਧਾਵਾਂ ਨਵਾਬ ਸੀ ਜਿਹੜਾ ਉਹ ਵਾਪਸ ਕਰੇਗਾ। ਨਵਾਬ ਨੇ ਜ਼ਬਤ ਕੀਤੀਆਂ ਫੈਕਟਰੀਆਂ ਅਤੇ ਸੰਪਤੀਆਂ ਅੰਗਰੇਜ਼ਾਂ ਨੂੰ ਵਾਪਸ ਦੇਣੀਆਂ ਪੈਣਗੀਆਂ। ਨਵਾਬ ਨੂੰ ਹਰਜ਼ਾਨੇ ਦੇ ਰੂਪ ਵਿੱਚ ਰਕਮ ਦੇਣੀ ਪਈ। ਨਤੀਜਾ ਇਸਦਾ ਇਹ ਨਿਕਲਿਆ ਸੀ, ਮੀਰ ਜਾਫਰ ਨੂੰ ਰਾਬਰਟ ਕਲਾਈਵ ਨੇ ਬੰਗਾਲ ਦਾ ਨਵਾਬ ਬਣਾ ਦਿੱਤਾ ਅਤੇ ਬਦਲੇ ਵਿੱਚ ਮੀਰ ਜਾਫਰ ਨੇ ਕਲਾਈਵ ਨੂੰ ਬਹੁਤ ਸਾਰਾ ਧਨ ਅਤੇ ਸੁਵਿਧਾਵਾਂ ਦਿੱਤੀਆਂ ਸੀ। ਹੁਣ ਬੰਗਾਲ ਦਾ ਨਵਾਬ ਮੀਰ ਜਾਫਰ ਅੰਗਰੇਜ਼ਾਂ ਦੇ ਹੱਥ ਦੀ ਜਿਹੜੀ ਕਠਪੁਤਲੀ ਬਣ ਗਿਆ ਸੀਗਾ। ਬੰਗਾਲ ਦਾ ਪਹਿਲਾ ਗਵਰਨਰ ਰਾਬਰਟ ਕਲਾਈਵ ਬਣ ਗਿਆ ਸੀ। ਇਸ ਲੜਾਈ ਨਾਲ ਅੰਗਰੇਜ਼ੀ ਰਾਜ ਦੀ ਨੀਂਹ ਰੱਖੀ ਗਈ ਸੀ। ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ, ਰਾਬਰਟ ਕਲਾਈਵ ਨੇ ਦੋਹਰੀ ਸ਼ਾਸਨ ਪ੍ਰਣਾਲੀ ਚਲਾਈ, ਜਿਸ ਦੇ ਅਨੁਸਾਰ ਨਵਾਬ ਮੀਰ ਜਾਫਰ ਦਾ ਕੰਮ ਰਾਜ ਦੀ ਰੱਖਿਆ ਕਰਨਾ ਸੀ, ਗਵਰਨਰ ਰਾਬਰਟ ਕਲਾਈਵ ਦਾ ਕੰਮ ਟੈਕਸ ਇਕੱਠਾ ਕਰਨਾ ਅਤੇ ਬਾਹਰੀ ਮਾਮਲਿਆਂ ਦੇ ਕੰਮਾਂ ਨੂੰ ਸੰਭਾਲਣਾ ਸੀ। ਮੀਰ ਜਾਫਰ ਬੰਗਾਲ ਦਾ ਨਵਾਬ 1757 ਤੋਂ 1760 ਤੱਕ ਰਿਹਾ ਸੀ। ਸਤਾਰਾਂ ਵਿੱਚ ਮੀਰ ਜਾਫਰ ਦੀ ਜਗ੍ਹਾ ਜਾਫਰ ਦੇ ਜਵਾਈ ਮੀਰ ਕਾਸਮ ਨੂੰ ਹੈ ਜੋ ਬੰਗਾਲ ਦਾ ਨਵਾਬ ਬਣਾ ਦਿੱਤਾ ਗਿਆ। ਅੰਗਰੇਜ਼ਾਂ ਦੇ ਆਪ ਨਵਾਬ ਨਾ ਬਣਨ ਦਾ ਕਾਰਨ ਜਨਤਾ ਦਾ ਵਿਦਰੋਹ ਸੀਗਾ। ਇਸ ਤੋਂ ਇਲਾਵਾ ਬੰਗਾਲ ਦੀ ਰਾਜਧਾਨੀ ਜਿਹੜੀ ਉਹ ਮੁਰਸ਼ਿਦਾਬਾਦ ਬਣਾਈ ਗਈ ਸੀ। ਉਸ ਤੋਂ ਪਹਿਲਾਂ ਢਾਕਾ ਸੀ। ਮੀਰ ਕਾਸਮ ਰਾਜਧਾਨੀ ਮੁਰਸ਼ਿਦਾਬਾਦ ਤੋਂ ਸੁੰਗੇਰ ਲੈ ਗਿਆ ਸੀਗਾ। ਮੀਰ ਕਾਸਮ ਨੇ ਸੁਜਾਉਦੇਲਾ
ਜੋ ਆਬਦ ਦਾ ਨਵਾਬ ਸੀ। ਸ਼ਾਹ ਆਲਮ ਦੂਜਾ ਅਤੇ ਮੁਗਲ ਬਾਦਸ਼ਾਹ ਤਿੰਨਾਂ ਨੇ ਮਿਲ ਕੇ ਅੰਗਰੇਜ਼ਾਂ ਦੇ ਵਿਰੁੱਧ ਜਿਹੜੀ ਉਹ ਸਾਜ਼ਿਸ਼ ਸਟਾਰਟ ਕੀਤੀ ਸੀ। ਸੋ ਇਹ ਦੋ ਟੌਪਿਕ ਸੀਗੇ ਜੀ, ਪੁਰਤਗਾਲੀਆਂ ਯੂਰਪੀਅਨ ਦਾ ਆਗਮਨ ਅਤੇ ਪਲਾਸੀ ਦੀ ਲੜਾਈ। ਅਗਲੇ ਟੌਪਿਕ ਵਿੱਚ ਤੁਹਾਨੂੰ ਬਕਸਰ ਦਾ ਯੁੱਧ, ਇਲਾਹਾਬਾਦ ਦੀ ਸੰਧੀ, ਅੰਗਰੇਜ਼ਾਂ ਸਮੇਂ ਭਾਰਤੀ ਸਿੱਖਿਆ ਕਿਹੋ ਜਿਹੀ ਸੀ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਦਿਨ ਵਿੱਚ ਦੋ ਵੀਡੀਓ ਤੁਹਾਨੂੰ ਅਸੀਂ ਪ੍ਰੋਵਾਈਡ ਕਰਦਿਆ ਕਰਾਂਗੇ। ਸੋ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਇਸ ਤੋਂ ਪਹਿਲਾਂ ਵਾਲਾ ਭਾਗ ਤੁਸੀਂ ਸਾਡੇ ਚੈਨਲ ਦੇ ਉੱਪਰ ਆਈ ਬਟਨ ਤੁਹਾਨੂੰ ਸ਼ੋਅ ਹੋਇਆ ਹੋਏਗਾ, ਉਸ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜਾਂ ਫਿਰ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਸਾਰੇ ਭਾਗ ਰੀਡ ਕਰ ਸਕਦੇ ਹੋ। ਧੰਨਵਾਦ।